ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਮੈਂ ਨੀਲਮ ਕੁਈਨ ਪ੍ਰਾਈਮ ਕੁਕਿੰਗ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਅਤੇ ਹਰ ਵਾਰੀ ਸੁਪਰ ਮੋਮਸ ਰੈਸਪੀਜ਼ ਵਾਲੇ ਕਿਰਨਦੀਪ ਹੁਣਾਂ ਦੇ ਨਾਲ ਜੋ ਰੈਸਪੀਜ਼ ਹੁੰਦੀਆਂ ਉਹਨਾਂ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਅਤੇ ਅੱਜ ਵੀ ਦੇਖਦੇ ਹਾਂ ਕਿ ਮਿੱਠੇ ਦੇ ਵਿੱਚ ਸਾਨੂੰ ਖਵਾਉਣਗੇ ਪਹਿਲਾਂ ਸਵਾਗਤ ਕਰਦੇ ਹਾਂ ਕਿਰਨਦੀਪ ਕਿਵੇਂ ਹੋ ਥੈਂਕ ਯੂ ਜੀ ਮੈਂ ਠੀਕ ਹਾਂ ਘਰ ਦੇ ਵਿੱਚ ਅਸੀਂ ਕੁਛ ਨਾ ਕੁਛ ਮਿੱਠਾ ਬਣਾਉਣਾ ਆ ਖੀਰ ਹੋ ਗਈ ਮਾਲਪੂੜੇ ਹੋ ਗਏ ਹੈ ਨਾ ਪਰ ਤੁਸੀਂ ਅੱਜ ਕੀ ਬਣਾ ਕੇ ਖਵਾਉਣ ਵਾਲੇ ਹੋ ਹੁਣ ਮਿੱਠੇ ਵਾਸਤੇ ਸਾਰੇ ਆਪਾਂ ਕਦੀ ਮਿਲਕ ਮੇਡ ਲੱਭੀਦਾ ਕਦੀ ਚੀਨੀ ਲੱਭੀਦੀ ਹੈ ਕਦੀ ਸ਼ੱਕਰ ਵੀ ਲੱਭੀਦੀ ਹੈ ਕਿਸੇ ਕਿਸੇ ਚੀਜ਼ ਦੇ ਹਿਸਾਬ ਨਾਲ ਪਰ ਜਦੋਂ ਮਿਲਕ ਮੇਡ ਦਾ ਟਾਈਮ ਆਉਂਦਾ ਨਾ ਤੇ ਮਿਲਕ ਮੇਡ ਜਿਹੜਾ ਬੜਾ ਮਹਿੰਗਾ ਪੈਂਦਾ ਮਾਰਕੀਟ 'ਚ ਉਹ ਤਾਂ ਹੈ ਖੀਰ ਦੇ ਵਿੱਚ ਪਾਉਣਿਆ ਹੁੰਦਾ ਜਾਂ ਕਦੇ ਕੁਛ ਤੁਸੀਂ ਜੋ ਵੀ ਬਣਾਉਣਾ ਹੁੰਦਾ ਆਪਾਂ ਫਿਰ ਬੀਬੀਆਂ ਆਪਸ਼ਨ ਲੱਭ ਲੈਂਦੇ ਹਾਂ ਚਲੋ ਛੱਡੋ ਮਿਲਕ ਮੇਡ ਛੱਡੋ ਤੇ ਆਪਾਂ ਫਿਰ ਚੀਨੀ ਪਾ ਲੈਂਦੇ ਹਾਂ ਚੀਨੀ ਪਾ ਲੈਂਦੇ ਹਾਂ ਫਿਰ ਅੱਜ ਮੈਂ ਮਿਲਕ ਮੇਡ ਹੀ ਬਣਾ ਕੇ ਦਿਖਾਉਣੀ ਹੈ ਤੁਹਾਨੂੰ ਘਰ ਦੇ ਵਿੱਚ ਵੱਧ ਤੋਂ ਵੱਧ 10 ਮਿੰਟ ਦੇ ਵਿੱਚ ਅਸੀਂ ਮਿਲਕ ਮੇਡ ਕਿਵੇਂ ਬਣਾਉਣਾ ਹੈ ਔਰ ਘਰ ਦੇ ਸਿਰਫ 2 ਇਨਗਰੀਡੀਐਂਟਸ ਚੀਨੀ ਔਰ ਦੁੱਧ ਪਾ ਕੇ ਜਿੱਦਾਂ ਅਸੀਂ ਮਾਰਕੀਟ ਦੇ ਵਿੱਚ ਮਿਲਕ ਮੇਡ ਲੱਭਦੇ ਹਾਂ ਬਹੁਤ ਸਾਰੀਆਂ ਰੈਸਪੀਜ਼ ਅਸੀਂ ਸਵੀਟ ਦੇ ਵਿੱਚ ਬਣਾਉਣੀਆਂ ਹੁੰਦੀਆਂ ਹੈ ਉਹ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਐਕਸਪੈਂਸਿਵ ਪੈਂਦਾ ਆ ਸਾਡੇ ਲਈ ਅਤੇ ਹੁਣ ਘਰ ਦੇ ਵਿੱਚ ਜਿਹੜਾ ਬਹੁਤ ਹੀ ਈਜ਼ੀ ਵਾਲਾ ਅਤੇ ਸਸਤੇ ਦੇ ਵਿੱਚ ਸਰਣ ਵਾਲਾ ਮਿਲਕ ਮੇਡ ਬਣਾਵਾਂਗੇ ਬਿਲਕੁਲ ਤੇ ਕਰੀਏ ਫਿਰ ਸ਼ੁਰੂ ਆਪਾਂ ਰੈਸਪੀ ਹਾਂਜੀ ਚਲੋ ਕਰੀਏ ਸਟਾਰਟ ਫਿਰ ਯੈਸ ਆਪਾਂ ਸਭ ਤੋਂ ਪਹਿਲਾਂ ਲੈਣਾ ਮਿਲਕ ਇਹ ਰੂਮ ਟੈਂਪਰੇਚਰ ਤੇ ਮਿਲਕ ਠੀਕ ਹੈ ਫੁੱਲ ਫੈਟ ਮਿਲਕ ਲਿਆ ਸੀ ਠੀਕ ਹੈ ਠੀਕ ਹੈ ਇਹਦੇ ਚ ਮਲਾਈ ਨਹੀਂ ਉਤਾਰੀ ਹੋਈ ਫੁੱਲ ਫੈਟ ਮਿਲਕ ਹੈ ਨਾਲ ਲਈ ਹੈ ਚੀਨੀ ਜਿਹੜੀ ਅਸੀਂ ਚੀਨੀ ਘਰ ਦੇ ਵਿੱਚ ਯੂਜ਼ ਕਰਦੇ ਹਾਂ ਸੇਮ ਹੋਈ ਹੈ ਠੀਕ ਹੈ ਤੇ ਨਾਲ ਅਸੀਂ ਲਿਆ ਮਿੱਠਾ ਸੋਡਾ ਜਿਹਨੂੰ ਖਾਣ ਵਾਲਾ ਮਿੱਠਾ ਸੋਡਾ ਆਪਾਂ ਬੇਕਿੰਗ ਸੋਡਾ ਬੇਕਿੰਗ ਚ ਵੀ ਪੈਂਦਾ ਅਸੀਂ ਇਹ ਲੈਣਾ ਪਰ ਇਹ ਬਹੁਤ ਹੀ ਥੋੜਾ ਜਿਹਾ ਲੱਗੇਗਾ ਠੀਕ ਹੈ ਨਾ ਮਾਤਰ ਦੇ ਲੱਗੇਗਾ ਠੀਕ ਹੈ ਤੇ ਚਲੋ ਸਟਾਰਟ ਕਰਦੇ ਹਾਂ ਫਿਰ ਅੱਜ ਦੀ ਵੀਡੀਓ ਠੀਕ ਹੈ ਮੈਂ ਜਿਹੜਾ ਵੀ ਕੰਮ ਕਰਾਂਗੀ ਇੱਕ ਤੇ ਕੋਸ਼ਿਸ਼ ਕਰਨੀ ਆ ਸੀ ਖੁੱਲੇ ਮੂੰਹ ਵਾਲਾ ਭਾਂਡਾ ਲੈਣਾ ਹੈ ਕੜਾਈ ਨਾ ਲਈਏ ਤਾਂ ਹੀ ਚੱਲੂਗਾ ਜੇ ਕੜਾਈ ਵੀ ਲੈਣੀ ਆ ਬਿਲਕੁਲ ਓਪਨ ਜਿਹੜਾ ਹੁੰਦਾ ਨਾ ਇੱਕ ਤਾਂ ਕੜਾਈ ਇਦਾਂ ਗੋਲ ਜਿਹੀ ਹੁੰਦੀ ਆ ਜਿਹੜੀ ਆਪਾਂ ਬੰਦ ਮੂੰਹ ਵਾਲੀ ਨਹੀਂ ਲੈਣੀ ਓਪਨ ਤਾਂ ਲੈਣੀ ਆ ਇਵੈਪੋਰੇਟ ਹੋਏਗਾ ਮਿਲਕ ਦੇ ਠੀਕ ਹੈ ਠੀਕ ਹੈ ਇਹਨੂੰ ਪਹਿਲਾਂ ਗਰਮ ਕਰਾਂਗੇ ਆਪਾਂ ਪੂਰੀ ਤਰ੍ਹਾਂ ਇਹਨੂੰ ਸੇਕ ਲੈਣਾ ਚੰਗੀ ਤਰ੍ਹਾਂ ਮੈਂ ਫੁੱਲ ਫਲੇਮ ਤੇ ਸੇਕ ਰਹੀ ਆ ਇਹਨੂੰ ਉਹਦੇ ਵਿੱਚ ਅਸੀਂ ਨਾ ਮੈਂ ਨੀਲਮ ਜੀ ਨੂੰ ਫੜਾਓ ਇਹ ਨਾ ਮੈਜਰਿੰਗ ਕੱਪਸ ਆਉਂਦੇ ਆ ਹੁਣ ਨਾਰਮਲੀ ਹਰ ਕੱਪ ਘਰ ਦੇ ਵਿੱਚ ਇਦਾਂ ਦੇ ਕੱਪਸ ਨਹੀਂ ਮਿਲਦੇ ਨਹੀਂ ਮਿਲਦੇ ਠੀਕ ਹੈ ਤੁਸੀਂ ਕੀ ਕਰਨਾ ਇੱਕ ਕੱਪ ਲੈ ਲਓ ਜਿਹਨੂੰ ਪਤਾ ਹੀ ਹੁੰਦਾ 250 ml ਦਾ ਹਾਂ ਦਾਦਾ ਆਪਾਂ ਇਹਦੇ ਵਿੱਚ ਮਿਨ ਕੇ 500 ml ਪਾਣਾ ਹੈ ਜੇ ਬਾਈ ਚਾਂਸ ਤੁਹਾਨੂੰ ਨਹੀਂ ਸਮਝ ਆਂਦੀ ਤੁਸੀਂ ਇਹ ਯਾਦ ਰੱਖਿਓ ਜਿੰਨਾ ਅਸੀਂ ਦੁੱਧ ਲੈ ਰਹੇ ਹਾਂ ਉਹਦਾ ਚੌਥਾ ਹਿੱਸਾ ਅਸੀਂ ਚੀਨੀ ਲੈਣੀ ਹੈ ਠੀਕ ਹੈ ਜੇ ਅਸੀਂ ਸੁਪੋਜ਼ਿੰਗਲੀ ਮੈਂ ਇੱਥੇ ਲੈ ਰਹੀ ਹਾਂ ਅੱਧਾ ਕਿਲੋ ਦੁੱਧ ਲੈ ਰਹੀ ਹਾਂ ਮੈਂ 100 ਤੋਂ 125 ਗ੍ਰਾਮ ਜਿਹੜੀ ਆ ਚੀਨੀ ਲਵਾਂਗੀ ਠੀਕ ਹੈ ਠੀਕ ਹੈ ਬਿਲਕੁਲ ਅਸੀਂ ਚੌਥੇ ਹਿੱਸੇ ਤੇ ਆ ਜਾਣਾ ਔਰ ਜੇ ਤੁਹਾਨੂੰ ਲੱਗਦਾ ਤੁਸੀਂ ਕਿਲੋ ਦੇ ਨਾਲ ਬਣਾਉਣਾ ਹੈ ਤੁਹਾਡੀ ਫੈਮਿਲੀ ਸਾਈਜ਼ ਜ਼ਿਆਦਾ ਹੈ ਤੇ ਤੁਸੀਂ ਬਸ ਦੁੱਧ ਦਾ ਚੌਥਾ ਹਿੱਸਾ ਕਰ ਲੈਣਾ ਥੋੜਾ ਮੈਥਮੈਟਿਕਸ ਯਾਦ ਕਰਨਾ ਪੈਣਾ ਠੀਕ ਹੈ ਤੇ ਮੈਂ ਹੁਣ ਇੱਕ ਕੱਪ ਜਿਹੜਾ ਮੈਜ਼ਰ ਕਰਕੇ ਲੈ ਰਹੀ ਹਾਂ 240 ml ਦਾ ਕੱਪ ਹੈ ਠੀਕ ਹੈ ਤੇ ਆਪਾਂ ਦੁੱਧ ਦੇ ਵਿੱਚ ਮੈਂ ਨਾ ਸਟਾਰਟ ਕਰਦੀ ਹਾਂ ਮਿਨ ਕੇ ਮੈਂ ਪਾ ਰਹੀ ਹਾਂ ਮਿਨ ਕੇ ਇਸ ਲਈ ਪਾਉਣਾ ਹੈ ਤਾਂ ਕਿ ਸਾਨੂੰ ਕੋਈ ਦਿੱਕਤ ਨਹੀਂ ਆਏ ਅੱਗੇ ਔਰ ਖੁੱਲੇ ਮੂੰਹ ਵਾਲੇ ਭਾਂਡੇ ਦੇ ਵਿੱਚ ਅਸੀਂ ਬਣਾਉਣਾ ਹੈ ਜੀ ਇਹ ਹੋ ਗਿਆ 240 ml 240 ml ਆਪਾਂ ਹੋਰ ਪਾਤਾ 480 ਹੋ ਗਏ ਜੀ ਤੇ ਅਸੀਂ ਅੰਦਾਜ਼ੇ ਦੇ ਨਾਲ 20 ml ਹੋਰ ਪਾ ਲੈਣਾ ਹੈ ਉਹ ਤਾਂ ਤੁਹਾਨੂੰ ਅੰਦਾਜ਼ਾ ਪਤਾ ਹੀ ਹੈ ਬਾਕੀ ਜਿਹੜੀਆਂ ਰੈਗੂਲਰ ਕੁਕਿੰਗ ਕਰਦੇ ਆ ਸਾਡੀ ਬੀਬੀਆਂ ਦਾ ਜੀ ਪੱਕਾ ਹੈ ਤੁਸੀਂ ਕਰੋ ਸਾਡੇ ਤੋਂ ਜ਼ਿਆਦਾ ਪੱਕੇ ਨਹੀਂ ਕਰਦੇ ਤੇ ਅਸੀਂ ਇਹਨੂੰ ਹੁਣ 5 ਮਿੰਟ ਲਈ ਨਾ ਇਹਦੇ ਤੇ ਮਲਾਈ ਜੀ ਜੰਮ ਲੈਣ ਦੇਣੀ ਹੈ ਤਾਂ ਕਿ ਇਹਦੇ ਤੇ ਬੋਇਲ ਆਣਾ ਸਟਾਰਟ ਹੋ ਜਾਏ ਥੋੜਾ ਜਿਹਾ ਕੜਨਾ ਸ਼ੁਰੂ ਹੋ ਜਾਏ ਮੇਨ ਸਾਡਾ ਕਨਸੈਪਟ ਹੈ ਕਿ ਅਸੀਂ ਇਹਨੂੰ ਕੜਨਾ ਪਰ ਜਦੋਂ ਇਹਨੂੰ ਉਬਾਲਾ ਆ ਗਿਆ ਅਸੀਂ ਚੀਨੀ ਪਾ ਲਈ ਉਸ ਤੋਂ ਬਾਅਦ ਅਸੀਂ ਇਹਨੂੰ ਲਗਾਤਾਰ ਚਲਾਣਾ ਠੀਕ ਹੈ ਠੀਕ ਹੈ ਉਦੋਂ ਅਸੀਂ ਫਿਰ ਹੱਥ ਰੁਕਨੇ ਨਹੀਂ ਹੈ ਉਦੋਂ ਤੱਕ ਅਸੀਂ ਚੀਨੀ ਨੂੰ ਮਿਲ ਲੈਂਦੇ ਆ ਇਹਦੇ ਨਾਲ ਹਾਂਜੀ ਲਿਓ ਜੀ ਤੁਸੀਂ ਦੇ ਤੋ ਤੋ ਛੋਟੇ ਵਾਲਾ ਦੇ ਦਿਓ ਮੈਨੂੰ ਬਸ ਜੀ ਆਲਮੋਸਟ ਦੇਖੋ ਉਬਾਲਾ ਰੈਡੀ ਹੈ ਇਹਦਾ ਤੇ ਚੀਨੀ ਕਿੰਨੀ ਪਾਉਣੀ ਅਸੀਂ ਜੀ 100 ਗ੍ਰਾਮ ਦੇ ਕੋਲ ਕੋਲ ਅਸੀਂ ਚੀਨੀ ਪਾ ਰਹੇ ਹਾਂ ਇਹਦੇ ਵਿੱਚ 100 ਤੋਂ 125 ਬਾਕੀ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਹੁੰਦੀ ਘੱਟ ਵੱਧ ਕਿ ਨਹੀਂ ਬਹੁਤ ਜ਼ਿਆਦਾ ਪਾਓਗੇ ਤੇ ਫਿਰ ਉਹ ਚੀਜ਼ ਖਰਾਬ ਵੀ ਹੁੰਦਾ ਡਰ ਰਹਿੰਦਾ ਹੈ 100 ml 500 ਗ੍ਰਾਮ 500 ml ਪਿੱਛੇ ਅਸੀਂ 100 ਗ੍ਰਾਮ ਪਾਉਂਦੇ ਹਾਂ ਠੀਕ ਹੈ ਠੀਕ ਹੈ ਜੀ ਦੇਖੋ ਦੁੱਧ ਨੂੰ ਵਾਲਾ ਆ ਗਿਆ ਮੈਂ ਇਹਦੇ ਚ ਹਲੇ ਤੱਕ ਕੋਈ ਕੜਛੀ ਨਹੀਂ ਮਾਰੀ ਹੈ ਕਿਉਂਕਿ ਸਾਨੂੰ ਇਹ ਮਲਾਈ ਵੀ ਚਾਹੀਦੀ ਹੈ ਓ ਬੇਸਿਕਲੀ ਇਹਦਾ ਜਿਹੜਾ ਟੈਕਸਚਰ ਹੈ ਉਹ ਸਾਨੂੰ ਪੂਰਾ ਥਿਕ ਚਾਹੀਦਾ ਜਿੱਦਾਂ ਰਬੜੀ ਦਾ ਟੈਕਸਚਰ ਹੁੰਦਾ ਇਹ ਅਸੀਂ ਹੁਣ ਚੀਨੀ ਪਾ ਰਹੇ ਹਾਂ ਹੁਣ ਅਸੀਂ ਮਿਹਨਤ ਕਰਾਂਗੇ ਥੋੜੀ ਜਿਹੀ ਠੀਕ ਹੈ ਐਕਸਰਸਾਈਜ਼ ਕਰਾਂਗੇ ਜਿਹੜੀ ਆਪਾਂ ਅੱਜ ਕੱਲ ਦੇ ਲੋਕ ਮੈਂ ਤਾਂ ਬਿਲਕੁਲ ਨਹੀਂ ਕਰਦੀ ਕੁਕਿੰਗ ਚ ਹੋ ਜਾਂਦੀ ਨਾ ਤੁਹਾਡੀ ਐਕਸਰਸਾਈਜ਼ ਬਸ ਇਹਨੂੰ ਫੁੱਲ ਫਲੇਮ ਤੇ ਰੱਖ ਕੇ ਅਸੀਂ ਇਹਦੀਆਂ ਨਾਲ ਨਾਲ ਸਾਈਡਸ ਨੂੰ ਸਕ੍ਰੇਪ ਕਰਦੇ ਰਹਿਣਾ ਫੁੱਲ ਫਲੇਮ ਤੇ ਰੱਖਣਾ ਵਾ ਦੁੱਧ ਨੂੰ ਉਬਾਲਾ ਆਉਣ ਤੱਕ ਧਿਆਨ ਵੀ ਰੱਖਣਾ ਕਈ ਵਾਰ ਧਿਆਨ ਇੱਧਰ ਉੱਧਰ ਹੁੰਦਾ ਦੁੱਧ ਛੱਡ ਕੇ ਨਹੀਂ ਜਾਣਾ ਇਹ ਨਹੀਂ ਕਿ ਨਰਾਜ਼ ਹੋ ਜਾਣਾ ਉਬਾਲਣ ਤੱਕ ਮੈਨੂੰ ਛੇੜਿਆ ਨਹੀਂ 15 20 ਮਿੰਟ ਟੋਟਲ 15 ਤੋਂ 20 ਮਿੰਟ ਲੱਗ ਜਾਣਗੇ ਸਾਨੂੰ ਠੀਕ ਹੈ ਠੀਕ ਹੈ ਪੁਨੀਲਮ ਸਾਨੂੰ ਲਗਭਗ 4 ਤੋਂ 5 ਮਿੰਟ ਹੋ ਗਏ ਆ ਚੀਨੀ ਜਿਹੜੀ ਅੱਛੀ ਤਰ੍ਹਾਂ ਘੁਲ ਚੁੱਕੀ ਹੈ ਦੁੱਧ ਦੇ ਨਾਲ ਪੂਰੀ ਤਰ੍ਹਾਂ ਉਬਲ ਚੁੱਕੀ ਹੈ ਤੇ ਅਸੀਂ ਕੀ ਕਰਨਾ ਹੈ ਮੈਂ ਲਿਆ ਮਿੱਠਾ ਸੋਡਾ ਮਿੱਠੇ ਸੋਡੇ ਨੂੰ ਬਸ ਇੱਕ ਚੁਟਕੀ ਭਰਨੀ ਹੈ
ਇਹਦਾ ਟੈਕਸਚਰ ਜਿਹੜਾ ਇੱਕਦਮ ਥਿਕ ਕਰ ਦੇਗਾ ਅਗਰ ਦੇਖੋ ਘੱਟ ਆਏ ਆ ਬਬਲਸ ਤੇ ਤੁਸੀਂ ਇੱਕ ਚੁੰਡੀ ਹੋਰ ਪਾ ਸਕਦੇ ਹੋ ਸਾਨੂੰ ਬਬਲਸ ਚਾਹੀਦੇ ਫਿਰ ਪਤਾ ਲੱਗ ਜਾਣਾ ਪ੍ਰੋਪਰ ਉਹਦਾ ਤੇ ਪਾਉਣ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਚਲਾਉਣਾ ਹੈ ਬਬਲਸ ਆਉਣ ਤੋਂ ਬਾਅਦ ਇੱਕ ਵਾਰੀ ਦੇਖੋ ਸਾਈਡਾਂ ਤੇ ਵੀ ਆਏ ਹੁਣ ਮੈਂ ਫਲੇਮ ਇੱਕ ਵਾਰੀ ਤਾਂ ਹਾਈ ਕਰਤੀ ਕੀ ਹੈ ਜਿਹੜੇ ਹੁਣ ਅਸੀਂ ਇਹਨੂੰ ਅਨਅਟੈਂਡਿਡ ਬਿਲਕੁਲ ਨਹੀਂ ਛੱਡਣਾ ਹੁਣ ਇਹਨੂੰ ਨਾਲ ਨਾਲ ਹਿਲਾਈ ਜਾਣਾ ਹਿਲਾਉਂਦਾ ਹੀ ਰਹਿਣਾ ਔਰ ਹੁਣ ਇਸ ਤੋਂ ਬਾਅਦ 4 ਤੋਂ 5 ਮਿੰਟ ਹੋਰ ਲੱਗਣਗੇ ਠੀਕ ਹੈ ਸ਼ਾਹੀ ਟੁਕੜਾ ਇਹਦੇ ਵਿੱਚ ਬਣਿਆ ਬਹੁਤ ਹੀ ਟੇਸਟੀ ਲੱਗਦਾ ਉਹ ਕਿਹੜਾ ਹੁੰਦਾ ਉਹ ਤਾਂ ਮੈਨੂੰ ਪਤਾ ਹੀ ਨਹੀਂ ਸ਼ਾਹੀ ਟੁਕੜਾ ਕਿਹੜਾ ਹੁੰਦਾ ਹੈ ਫਿਰ ਮੈਂ ਤੁਹਾਨੂੰ ਉਹ ਵੀ ਬਣਾ ਕੇ ਖਵਾ ਦਾਂਗੀ ਨੈਕਸਟ ਟਾਈਮ ਆਪਾਂ ਉਹ ਵੀ ਬਣਾਵਾਂਗੇ ਮੈਂ ਅੱਜ ਬਣਾ ਦੇਣੀ ਹੈ ਅੱਜ ਹੀ ਬਣਾ ਦੇਣੀ ਹੈ ਫਿਕਰ ਨਾ ਕਰੋ ਇਹ ਸਾਡੇ ਕੋਲ ਬਣਿਆ ਹੀ ਹੋਇਆ ਹੁਣ ਓਕੇ ਆਪਾਂ ਨਾਲ ਸ਼ਾਹੀ ਟੁਕੜਾ ਬਣਾ ਲਾਂਗੇ ਠੀਕ ਹੈ ਜੀ ਪਰ ਸ਼ਾਹੀ ਟੁਕੜਾ ਵੀ ਅਸੀਂ ਇਸ ਤਰ੍ਹਾਂ ਦਾ ਬਣਾਵਾਂਗੇ ਜਿਹਦੇ ਵਿੱਚ ਤਲਾਂਗੇ ਨਹੀਂ ਅਸੀਂ ਬਿਲਕੁਲ ਤਲਾਂਗੇ ਨਹੀਂ ਕੁਝ ਓਕੇ ਕੋਈ ਵੀ ਪੈਨ ਹੋਏ ਉਹਦੇ ਚ ਚਿਪਕਣਾ ਨਹੀਂ ਹੈ ਬਿਲਕੁਲ ਵੀ ਹੈ ਕਾਰਨ ਸਿਰਫ ਇਹ ਹੈ ਕਿਉਂਕਿ ਅਸੀਂ ਇਹਨੂੰ ਕੰਟੀਨਿਊਟੀ ਦੇ ਵਿੱਚ ਚਲਾ ਰਹੇ ਹਾਂ ਠੀਕ ਹੈ ਇਹ ਦੇਖੋ ਜੀ ਇਹ ਆਲਮੋਸਟ ਡਨ ਹੈ ਪਰ ਅਸੀਂ ਇਹਨੂੰ ਹਲੇ ਥੋੜਾ ਜਿਹਾ ਹੋਰ ਗਾੜਾ ਕਰਾਂਗੇ ਕਿਉਂਕਿ ਅਸੀਂ ਇਹਨੂੰ ਪ੍ਰੀਜ਼ਰਵ ਕਰਨਾ ਹੈ ਪ੍ਰੀਜ਼ਰਵ ਇਨ ਦਾ ਸੈਂਸ ਇਹਨੂੰ ਚਾਹੇ ਤੁਸੀਂ ਮਹੀਨਾ ਵੀ ਰੱਖੋਗੇ ਨਾ ਇੰਨੀ ਖਰਾਬ ਨਹੀਂ ਹੋਣਾ ਉਬਲ ਚੁੱਕਾ ਰੱਖਣਾ ਇਹਨੂੰ ਕਿਹਦੇ ਚ ਫ੍ਰਿਜ਼ ਚ ਕੱਚ ਦੇ ਭਾਂਡੇ ਵਿੱਚ ਪਾ ਕੇ ਅਸੀਂ ਰੱਖਣਾ ਹੈ ਤਾਂ ਫ੍ਰਿਜ ਚ ਚਾਹੀਦਾ ਹਾਂਜੀ ਫ੍ਰਿਜ ਵਿੱਚ ਰੱਖੋ ਜਾਂ ਬਾਹਰ ਵੀ ਰੱਖੋ ਓਕੇ ਬਾਹਰ ਵੀ ਖਰਾਬ ਨਹੀਂ ਹੁੰਦਾ ਬਾਹਰ ਨਹੀਂ ਖਰਾਬ ਹੋਏਗਾ ਬਿਲਕੁਲ ਨਹੀਂ ਹੋਏਗਾ ਜਦ ਤੱਕ ਥੋੜਾ ਪੈਨ ਗਰਮ ਆ ਉਦੋਂ ਤੱਕ ਆਪਾਂ ਇਹਨੂੰ ਚਲਾਉਂਦੇ ਰਹਿਣਾ ਦੇਖੋ ਜੀ ਕਲਰ ਵੀ ਚੇਂਜ ਹੋ ਗਿਆ ਹਾਂ ਔਰ ਬਿਲਕੁਲ ਵੀ ਇਹਦੇ ਤੇ ਮਲਾਈ ਨਹੀਂ ਅਸੀਂ ਆਉਂਦੇ ਨਹੀਂ ਕਿਉਂਕਿ ਜਿੱਦਾਂ ਹੀ ਇਹਦੇ ਤੇ ਮਲਾਈ ਆਏਗੀ ਇਹਦਾ ਟੈਕਸਚਰ ਖਰਾਬ ਹੋ ਜਾਏਗਾ ਠੀਕ ਹੈ ਠੀਕ ਹੈ ਉਹ ਵਿੱਚ ਘੁਲਣੀ ਵੀ ਨਹੀਂ ਬਿਲਕੁਲ ਜੀ ਕਲਰ ਆ ਗਿਆ ਹੁਣ ਥਿਕ ਵੀ ਹੋ ਗਿਆ ਉਹ ਥੋੜਾ ਠੰਡਾ ਹੋ ਗਿਆ ਨਾ ਹਾਂ ਠੰਡਾ ਹੁਣ ਤੋਂ ਹਲੇ ਜੀ ਤੋਂ ਪਿਆ ਰਹੇਗਾ ਨਾ ਇਸ ਤੋਂ ਇੱਕ ਨੰਬਰ ਹੋਰ ਵੀ ਥਿਕ ਹੋਗਾ ਠੀਕ ਹੋ ਜੇ ਚਲਿਏ ਨੂੰ ਸਟੋਰ ਕਰੀਏ ਜਿਵੇਂ ਯੈਸ ਬਿਲਕੁਲ ਠੰਡਾ ਹੁਣ ਹੈ ਹਲਕਾ ਜਿਹਾ ਕੋਸਾ ਜਿਹਾ ਹੈਗਾ ਪਰ ਅਸੀਂ ਇਹਨੂੰ ਇਸ ਟਾਈਮ ਤੇ ਵੀ ਸਟੋਰ ਕਰ ਸਕਦੇ ਆ ਜੀ ਠੀਕ ਹੈ ਜਿਹੜੇ ਚਾਰਜ ਪਾਣੇ ਆਈ ਟੋਲਡ ਯੂ ਕਿ ਤੁਸੀਂ ਇਹਨੂੰ ਕੋਸ਼ਿਸ਼ ਕਰੋ ਜੇ ਤੇ ਇਮੀਡੀਏਟਲੀ ਕੰਜ਼ਿਊਮ ਕਰ ਲੈਣਾ ਫਿਰ ਤਾਂ ਕੋਈ ਚੱਕਰ ਨਹੀਂ ਹੈ ਪਰ ਜੇ ਤੁਸੀਂ ਸਾਮ ਕੇ ਰੱਖਣਾ ਤੇ ਇਹਨੂੰ 100% ਤੁਸੀਂ ਕੱਚ ਦੇ ਚਾਰਜ ਕਰਨਾ ਹੈ ਕੱਚ ਦੇ ਜੀ ਰੱਖੋ ਨਹੀਂ ਜਾ ਰਿਹਾ ਤੇ ਤੁਸੀਂ ਕਟੋਰੀ 'ਚ ਪਾ ਲਓ ਉਹਨੂੰ ਕਲਿੰਗ ਰੈਪ ਲਗਾ ਕੇ ਇਹ ਹੋ ਗਿਆ ਆਪਣਾ ਰੈਡੀ ਜੀ ਇਹਦੇ 'ਚ ਰੱਖ ਦਿਓ ਤਾਂ ਫਿਰ ਹੁਣ ਤੁਸੀਂ ਅੱਜ ਇਹਨੂੰ ਵੀ ਟੇਸਟ ਕਰੋ ਅਤੇ ਮੈਨੂੰ ਦੱਸੋ ਕਿਵੇਂ ਦਾ ਬਣਿਆ ਮੈਨੂੰ ਤਾਂ ਇਹਦੇ ਖੁਸ਼ਬੂ ਦੇ ਨਾਲ ਹੀ ਟੇਸਟ ਜਿਹਾ ਆਉਣ ਲੱਗ ਗਿਆ ਸੀ ਕਿਉਂਕਿ ਮੈਨੂੰ ਮਿੱਠੀਆਂ ਚੀਜ਼ਾਂ ਬਹੁਤ ਹੀ ਪਸੰਦ ਆ ਅਤੇ ਹੁਣ ਮੈਂ ਮਿਲਕ ਮੇਡ ਜਿਹੜਾ ਘਰ ਦੇ ਵਿੱਚ ਬਣਾਇਆ ਆ ਉਹਨੂੰ ਟੇਸਟ ਕਰਕੇ ਦੇਖਦੀ ਹਾਂ ਥੋੜ੍ਹਾ ਜਿਹਾ ਹੀ ਅੱਜ ਚਮਚ ਭਰ ਕੇ ਖਾਓ ਮਿੱਠਾ ਓਕੇ ਵਾਕਈ ਦੇ ਵਿੱਚ ਜਿਹੜਾ ਮਾਰਕੀਟ 'ਚ ਹੁੰਦਾ ਨਾ ਮੈਨੂੰ ਲੱਗਦਾ ਕਿ ਉਹਦੇ ਨਾਲੋਂ ਵੀ ਜ਼ਿਆਦਾ ਸਵਾਦ ਆ ਇਹ ਅਤੇ ਤੁਸੀਂ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ ਕਿਉਂਕਿ ਜਦੋਂ ਅਸੀਂ ਬਾਹਰ ਤੋਂ ਕੁਛ ਵੀ ਸਮਾਨ ਖਰੀਦਦੇ ਸਾਨੂੰ ਕਈ ਵਾਰੀ ਡਾਊਟ ਹੁੰਦਾ ਕਿ ਪਤਾ ਨਹੀਂ ਕਿੱਦਾਂ ਬਣਿਆ ਹੁੰਦਾ ਕਿਉਂਕਿ ਜਦੋਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਚੀਜ਼ਾਂ ਬਣੀਆਂ ਹੁੰਦੀਆਂ ਉਹ ਪਤਾ ਨਹੀਂ ਹੁੰਦਾ ਸਾਨੂੰ ਡਾਊਟ ਹੁੰਦਾ ਕਿੱਦਾਂ ਬਣੀਆਂ ਜਦੋਂ ਤੁਸੀਂ ਆਪ ਖੁਦ ਘਰ ਦੇ ਵਿੱਚ ਮਿਲਕ ਮੇਡ ਬਣਾਓਗੇ ਤਾਂ ਤੁਹਾਨੂੰ ਪਤਾ ਹੋਊਗਾ ਕਿਵੇਂ ਬਣਿਆ ਅਤੇ ਨਾਲ ਦੀ ਨਾਲ ਤੁਸੀਂ ਖੁਦ ਵੀ ਇਹਨੂੰ ਇੰਜੋਏ ਕਰੋਗੇ ਫੈਮਿਲੀ ਨੂੰ ਵੀ ਜਿਹੜੀਆਂ ਵੀ ਚੀਜ਼ਾਂ ਬਣਾ ਕੇ ਦੇਣੀਆਂ ਮਿੱਠੇ ਦੇ ਵਿੱਚ ਬਣਾ ਕੇ ਦੇ ਸਕਦੇ ਮਿਲਕ ਮੇਡ ਨੂੰ ਆਪਾਂ ਰੱਖਿਆ ਹੁਣ ਦੇਖੋ ਠੰਡਾ ਹੋ ਗਿਆ ਹੋਇਆ ਹਾਂ ਬਿਲਕੁਲ ਠੰਡਾ ਹੋ ਗਿਆ ਇਹਨੂੰ ਆਪਾਂ ਕੋਸ਼ਿਸ਼ ਕਰਨੀ ਕਿ ਅਸੀਂ ਫ੍ਰਿਜ 'ਚ ਰੱਖ ਦਈਏ ਅਤੇ ਬ੍ਰੈਡ ਨੂੰ ਅਸੀਂ ਹੁਣ ਦੂਸਰੀ ਸ਼ੇਪ 'ਚ ਕੱਟ ਲੈਂਦੇ ਹਾਂ ਰਾਊਂਡ ਸ਼ੇਪ 'ਚ ਓਕੇ ਤੁਸੀਂ ਬ੍ਰੈਡ ਦੇ ਸਲਾਈਸਿਸ ਦੇ ਦਿਓ ਮੈਨੂੰ ਜੀ ਠੀਕ ਹੈ ਕੋਈ ਵੀ ਸਲਾਈਸ ਆਪਾਂ ਕਿਸੇ ਵੀ ਸ਼ੇਪ 'ਚ ਕੱਟ ਸਕਦੇ ਹਾਂ ਪਰ ਅਸੀਂ ਜਿਵੇਂ 2 ਰੈਸਿਪੀਜ਼ ਐਟ ਅ ਟਾਈਮ ਬਣਾ ਰਹੇ ਹਾਂ ਤਾਂ ਮੈਂ ਥੋੜ੍ਹਾ ਡਿਫਰੈਂਸ਼ੀਏਟ ਕਰ ਲਿਆ ਸਾਨੂੰ ਈਜ਼ੀ ਹੋ ਜਾਏਗਾ ਰਿਕੋਗਨਾਈਜ਼ ਕਰਨਾ ਕਿ ਅਸੀਂ ਕਿਹੜੀ ਰੈਸਿਪੀ ਨੂੰ ਕਿਹਦੇ ਵਾਸਤੇ ਯੂਜ਼ ਕਰ ਰਹੇ ਹਾਂ ਠੀਕ ਹੈ ਠੀਕ ਹੈ ਦੇਖਣ ਲਈ ਸਟਾਈਲ ਜਿਹਾ ਲੱਗੇਗਾ ਹੈ ਨਾ ਜਿਹਨੂੰ ਕਹਿ ਸਕਦੇ ਬਿਲਕੁਲ ਬਿਲਕੁਲ ਇਹ ਤੁਹਾਡੀ ਮਰਜ਼ੀ ਹੈ ਪੀਸ ਛੋਟੇ ਕਰਨੇ ਵੱਡੇ ਕਰਨੇ ਬਿਲਕੁਲ ਚਾਹੇ ਤੁਸੀਂ ਇਹਨੂੰ ਚਕੋਰ ਪੀਸਾਂ ਵਿੱਚ ਵੀ ਛੋਟੇ ਛੋਟੇ ਚਕੋਰ ਕਰਕੇ ਤੁਸੀਂ ਉਹਨੂੰ ਕਰ ਸਕਦੇ ਹੋ ਠੀਕ ਹੈ ਔਰ ਇਹ ਸੁੱਟਨੇ ਨਹੀਂ ਹੈ ਇਹਨੂੰ ਤੁਸੀਂ ਮਿਕਸੀ 'ਚ ਗ੍ਰਾਈਂਡ ਕਰੋ ਔਰ 3 ਮਿੰਟ ਜਾਂ 4 ਮਿੰਟ ਲਈ ਇਹਨੂੰ ਮਾਈਕ੍ਰੋਵੇਵ ਕਰ ਲਓ ਬ੍ਰੈਡ ਕ੍ਰੰਬਸ ਰੈਡੀ ਬਿਲਕੁਲ ਠੀਕ ਹੈ ਇਹ ਸਾਰੇ ਆਪਣੇ ਰੈਡੀ ਹੋ ਗਏ ਰਾਉਂਡਲਸ ਵੀ ਠੀਕ ਹੈ ਮੈਂ ਥੋੜ੍ਹਾ ਜਿਹਾ ਫਲੇਮ ਇੱਥੇ ਸਲੋ ਕਰ ਦਿੱਤਾ ਦੇਸੀ ਘੀ ਪਾਵਾਂਗੇ ਅਗੇਨ ਚੋਇਸ ਇਜ਼ ਯੋਰਸ ਤੁਸੀਂ ਖੁੱਲ੍ਹਾ ਪਾਉਣਾ ਤਾਂ ਬਹੁਤ ਜ਼ਿਆਦਾ ਜਾ ਕੇ ਪਾ ਸਕਦੇ ਹੋ ਅਤੇ ਅਦਰਵਾਈਜ਼ ਉਸ ਤਾਈਂ ਥੋੜ੍ਹਾ ਜਿਹਾ ਘਿਓ ਪਾਓ ਔਰ ਇਹਨਾਂ ਨੂੰ ਦੋਨੋਂ ਤਰ੍ਹਾਂ ਤੋਂ ਸੇਕ ਲਓ ਠੀਕ ਹੈ ਠੀਕ ਹੈ ਨੌਨ ਸਟਿਕ 'ਚ ਕਰਨ ਦਾ ਐਡਵਾਂਟੇਜ ਚਿਪਕਦੇ ਨਹੀਂ ਫਿਰ ਨੌਨ ਸਟਿਕ 'ਚ ਕਰਨ ਦਾ ਐਡਵਾਂਟੇਜ ਸਿਰਫ ਇੰਨਾ ਕਿ ਇਹ ਚਿਪਕਣਗੇ ਨਹੀਂ ਔਰ ਕਲਰ ਬਹੁਤ ਅੱਛਾ ਆ ਜਾਏਗਾ ਠੀਕ ਹੈ
ਇਹਨਾਂ ਨੂੰ ਵੀ ਜਿੱਦਾਂ ਆਪਾਂ ਪਹਿਲਾਂ ਪੂਰੇ ਕੀਤਾ ਸੀ ਬਸ ਸ਼ੇਪ ਅਲੱਗ ਕੀਤਾ ਸੀ ਬਿਲਕੁਲ ਉਹੀ ਕਰਨਾ ਠੀਕ ਹੈ ਬਸ ਇਹਨੂੰ ਵੀ ਆਪਾਂ ਕੁਇਕ ਕਰ ਲੈਂਦੇ ਆ ਠੀਕ ਹੈ ਐਸੇ ਫੁੱਲ ਫਲੇਮ ਤੇ ਕਰ ਰਹੇ ਆ ਕੱਟ ਫਲੇਮ ਹੈ ਪਰ ਇਹ ਜਰਾ ਜਲਦੀ ਕੁਕ ਹੋ ਰਿਹਾ ਕਿਉਂਕਿ ਇਹਦੇ ਤੇ ਘਿਓ ਥੋੜਾ ਠੀਕ ਠਾਕ ਜਿਹਾ ਲੱਗਿਆ ਹੋਇਆ ਠੀਕ ਹੈ ਠੀਕ ਹੈ ਠੀਕ ਹੈ ਜਿੰਨਾ ਅਸੀਂ ਜ਼ਿਆਦਾ ਘਿਓ ਲਗਾਵਾਂਗੇ ਉਨੀ ਜਲਦੀ ਕੁਕਿੰਗ ਹੋਏਗੀ ਠੀਕ ਹੈ ਕੱਟ ਘਿਓ ਨਾਲ ਕੱਟ ਕੁਕਿੰਗ ਹੋਏਗੀ ਲੇਟ ਸਲੋ ਪ੍ਰੋਸੈਸ ਹੋ ਜਾਂਦਾ ਹੈ ਠੀਕ ਚਲੋ ਜੀ ਮੈਂ ਫਲੇਮ ਬੰਦ ਕਰ ਦੇਣੀ ਆ ਠੀਕ ਹੈ ਫਲੇਮ ਬੰਦ ਕਰਤੀ ਹੈ ਤੇ ਹੁਣ ਅਸੀਂ ਇਹਨੂੰ ਡਾਇਰੈਕਟਲੀ ਪਹਿਲਾਂ ਨਾ ਜਿਵੇਂ ਅਸੀਂ ਪਹਿਲਾਂ ਤੇ ਚਾਸ਼ਨੀ 'ਚ ਇਹਨੂੰ ਪਾ ਦਿੱਤਾ ਸੀਗਾ ਹੁਣ ਅਸੀਂ ਡਾਇਰੈਕਟ ਇਹਨੂੰ ਪਲੇਟਿੰਗ ਹੀ ਕਰਾਂਗੇ ਓਕੇ ਇਹ ਵਾਲੀ ਪਲੇਟ 'ਚ ਜੀ ਠੀਕ ਹੈ ਇਹ ਆਪਾਂ ਸਾਈਡ ਤੇ ਰੱਖ ਲੈਂਦੇ ਹਾਂ ਠੀਕ ਹੈ ਮੈਂ ਦੇਖੋ ਬੜੇ ਸੋਹਣੇ 'ਚ ਲੱਗ ਰਿਹਾ ਅੱਛਾ ਇਹਨੂੰ ਵੀ ਤੁਸੀਂ ਇਹਦਾ ਵੀ ਸੈਂਡਵਿਚ ਜਿਹਾ ਬਣਾ ਕੇ ਵੀ ਖਾ ਸਕਦੇ ਹੋ ਠੀਕ ਹੈ ਦੋ ਪੀਸਿਸ ਲਏ ਆ ਵਾਲੇ ਟੌਸ ਕੀਤੇ ਹੋਏ ਤੇ ਇੱਕ ਦੇ ਵਿੱਚ ਮਿਲਕ ਮੇਡ ਲਗਾਇਆ ਦੂਸਰਾ ਉੱਪਰ ਰੱਖਿਆ ਖਾ ਗਏ ਉਹ ਵੀ ਬੜਾ ਸਵਾਦ ਲੱਗਦਾ ਹੈ ਨਾ ਬਿਲਕੁਲ ਤੇ ਤੁਸੀਂ ਮੈਨੂੰ ਮਿਲਕ ਮੇਡ ਦੇ ਦਿਓ ਥੋੜਾ ਜਿਹਾ ਹਾਂਜੀ ਚਮਚ ਜੀ ਮੇਕ ਸ਼ੋਰ ਇੱਕ ਵਾਰੀ ਇਹ ਦੇਖੋ ਪੂਰਾ ਰਿਬਨ ਕੰਸਿਸਟੈਂਸੀ ਤੇ ਹੋ ਗਿਆ ਠੀਕ ਹੈ ਕਿਉਂਕਿ ਹੁਣ ਪ੍ਰੋਪਰ ਠੰਡਾ ਹੋ ਚੁੱਕਿਆ ਆ ਤੇ ਤੁਸੀਂ ਬਣਾ ਕੇ ਜ਼ਰੂਰ ਇੱਕ ਵਾਰ ਮੈਨੂੰ ਦੱਸਣਾ ਤੇ ਅਸੀਂ ਹੁਣ ਕੀ ਕਰਨਾ ਇਹਦੇ ਤੇ ਨਾ ਪੂਰਾ ਖੁੱਲ੍ਹੇ ਦਿਲ ਨਾਲ ਲਗਾ ਲੈਣਾ ਇੱਕ ਵਾਰੀ ਔਰ ਡਰਾਈ ਫਰੂਟਸ ਹੋਣਗੇ ਆਪਣੇ ਕੋਲ ਤੇ ਨੀਲਮ ਜੀ ਅੱਜ ਤੁਸੀਂ ਵੀ ਜ਼ਰਾ ਥੋੜ੍ਹੀ ਥੋੜ੍ਹੀ ਹੈਲਪ ਕਰੋ ਮੇਰੀ ਹਾਂਜੀ ਮੈਨੂੰ ਦੱਸੋ ਇਹਦੇ ਤੇ ਹੁਣ ਡਰਾਈ ਫਰੂਟਸ ਥੋੜ੍ਹੇ ਥੋੜ੍ਹੇ ਸੈਂਟਰ 'ਚ ਪਾ ਦਿਓ ਠੀਕ ਹੈ ਠੀਕ ਹੈ ਗਾਰਨਿਸ਼ਿੰਗ ਹੁਣ ਤੁਸੀਂ ਅੱਜ ਕਰੋਗੇ ਹੈ ਨਾ ਤੇ ਜਦੋਂ ਚੀਜ਼ ਸੋਹਣੇ ਤਰੀਕੇ ਦੇ ਨਾਲ ਸਜਾ ਕੇ ਰੱਖੀ ਹੁੰਦੀ ਮੱਲੋ ਮੱਲੀ ਦਿਲ ਕਰਨ ਲੱਗ ਜਾਂਦਾ ਕਿ ਇਹਨੂੰ ਅਸੀਂ ਖਾਈਏ ਇਹਨੂੰ ਅਸੀਂ ਦੋਨਾਂ ਪਾਸੇ ਵੀ ਲਾ ਸਕਦੇ ਐਵੇਂ ਵੀ ਲਾ ਸਕਦੇ ਜਿੱਦਾਂ ਮਰਜ਼ੀ ਦੋਨੋਂ ਪਾਸੇ ਲਗਾਵਾਂਗੇ ਹੈਵੀ ਹੋ ਜਾਏਗਾ ਸਾਨੂੰ ਪਿਕ ਕਰਨਾ ਥੋੜਾ ਜਿਹਾ ਮੁਸ਼ਕਿਲ ਹੋ ਜਾਏਗਾ ਇੱਕ ਪਾਸੇ ਲਗਾਓ ਔਰ ਹੁਣ ਤੁਸੀਂ ਇਹਦੀ ਬਾਈਟ ਖਾ ਕੇ ਦਿਖਾਇਓ ਅੱਜ ਮੈਨੂੰ ਕਿ ਇਹ ਤੁਹਾਨੂੰ ਕਿਵੇਂ ਦਾ ਲੱਗਿਆ ਠੀਕ ਹੈ ਹੁਣ ਇਹਨੂੰ ਅਸੀਂ ਥੋੜਾ ਜਿਹਾ ਹੋਰ ਡੈਕੋਰੇਟਿਵ ਕਰ ਦਿੰਦੇ ਆ ਠੀਕ ਹੈ ਹੋ ਗਿਆ ਜੀ ਹੁਣ ਇਹਨੂੰ ਥੋੜਾ ਜਿਹਾ ਡ੍ਰਿਜ਼ਲ ਵੀ ਕਰ ਦਿੰਦੇ ਆ ਥੋੜਾ ਜਿਹਾ ਵਾਹ ਹੈ ਨਾ ਤਾਂ ਕਿ ਕੋਈ ਹਿੱਸਾ ਇਹਦਾ ਰਹਿ ਨਾ ਜਾਏ ਜਿੱਥੇ ਮਿਲਕ ਮੇਡ ਨਹੀਂ ਪਿਆ ਹੋਇਆ ਤੇ ਅਸੀਂ ਥੋੜਾ ਥੋੜਾ ਜਿਹਾ ਇਹਦੇ ਤੇ ਚਾਂਦੀ ਦਾ ਵਰਕ ਲਗਾ ਲੈਂਦੇ ਆ ਠੀਕ ਹੈ ਕੁਛ ਲੋਕ ਜਿਹੜੇ ਇਹਨੂੰ ਹੈਲਥ ਉਹਦੇ ਲਈ ਨਹੀਂ ਪਸੰਦ ਕਰਦੇ ਉਹ ਨਾ ਜੀ ਚੋਇਸ ਤੁਹਾਡੀ ਹੈ ਆਪਣੀ ਇਹ ਸੈਲੀਬ੍ਰੇਸ਼ਨ ਦੇ ਵਿੱਚ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਨੇ ਨਾ ਪਈਆਂ ਹੋਈਆਂ ਇਹ ਆਪਣੇ ਆਪ ਦੇ ਵਿੱਚ ਪਤਾ ਲੱਗਦਾ ਜੀ ਅਸੀਂ ਕੁਛ ਵਧੀਆ ਜਿਹਾ ਖਾ ਰਹੇ ਹਾਂ ਗਾਰਨਿਸ਼ ਕਰਨ ਲਈ ਜੋ ਤੁਹਾਡਾ ਆਪਣਾ ਪਰਸਨਲ ਚੋਇਸਿਸ ਹੈ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਠੀਕ ਹੈ ਪਰ ਮੈਂ ਸੁਜੈਸਟ ਕਰਾਂਗੀ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਜ਼ਰੂਰ ਯੂਜ਼ ਕਰਿਓ ਤੁਹਾਨੂੰ ਲੱਗੇਗਾ ਕਿ ਮਾਰਕੀਟ ਤੋਂ ਕੋਈ ਮਿਠਾਈ ਲਿਆ ਕੇ ਖਾ ਰਹੇ ਹਾਂ ਔਰ ਬਸ ਸਮਝ ਹੀ ਨਹੀਂ ਆਉਣੀ ਖਾ ਕੇ ਰਹੇ ਅੱਜ ਠੀਕ ਹੈ ਇਹ ਦੇਖੋ ਜੀ ਹੁਣ ਤੁਸੀਂ ਤੁਹਾਡੀ ਵਾਰੀ ਹੈ ਅਤੇ ਥੋੜ੍ਹਾ ਜਿਹਾ ਨਾ ਤੁਸੀਂ ਡਰਾਈ ਰੋਜ਼ ਪੈਟਲਸ ਵੀ ਇਹਦੇ 'ਤੇ ਰੱਖ ਸਕਦੇ ਹੋ ਕਿਉਂਕਿ ਸ਼ਾਈ ਤਰੀਕੇ ਨਾਲ ਅਸੀਂ ਖਾਣਾ ਹੈ ਅਤੇ ਇਹਦੀ ਗਾਰਨਿਸ਼ ਵੀ ਗਾਰਨਿਸ਼ਿੰਗ ਵੀ ਉਵੇਂ ਦੀ ਹੋਣੀ ਚਾਹੀਦੀ ਹੈ ਐਗਜੈਕਟਲੀ ਇਹ ਵੀ ਘਰ ਇਸਕਾ ਇਹ ਹੈ ਜੀ ਬਿਲਕੁਲ ਵਾਹ ਚਲੋ ਇਹ ਹੁਣ ਸਾਡਾ ਰੈਡੀ ਹੋ ਚੁੱਕਿਆ ਹੈ ਜੀ ਸ਼ਾਹੀ ਟੁਕੜਾ ਹੁਣ ਮੈਂ ਇਹਨੂੰ ਟੇਸਟ ਕਰੂੰਗੀ ਜ਼ਰੂਰ ਜੀ ਕਰੋ ਜੀ ਪਲੀਜ਼ ਯੈਸ ਵਾਹ ਦੇਖਣ ਨੂੰ ਇੰਨਾ ਖੂਬਸੂਰਤ ਆ ਅਤੇ ਮੈਨੂੰ ਦੇਖ ਕੇ ਵੀ ਸਵਾਦ ਆ ਰਿਹਾ ਹੁਣ ਜਦੋਂ ਮੈਨੂੰ ਖਾਣਾ ਅਤੇ ਉਦੋਂ ਵੀ ਸਵਾਦ ਆਉਣਾ ਬਹੁਤ ਟੇਸਟੀ ਆ ਕਿਉਂਕਿ ਜਿਹੜਾ ਮਿਲਕ ਮੇਡ ਅਸੀਂ ਬਣਾਇਆ ਹੋਣੀ ਉਹਦਾ ਸਵਾਦ ਇੱਕ ਬ੍ਰੈਡ ਦਾ ਕਰੰਚੀ ਕਰੰਚੀ ਟੇਸਟ ਵਾਕਿਆ ਦੇ ਵਿੱਚ ਬਹੁਤ ਹੀ ਸ਼ਾਨਦਾਰ ਆ ਤੁਸੀਂ ਵੀ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ ਜਿਹੜੀ ਵੀ ਅੱਜ ਰੈਸਿਪੀ ਅਸੀਂ ਬਣਾਈ ਆ ਮਿਲਕ ਮੇਡ ਬਣਾਇਆ ਸ਼ਾਹੀ ਟੁਕੜੇ ਦੋ ਤਰ੍ਹਾਂ ਦੇ ਬਣਾਏ ਇੱਕ ਚਾਹਣੀ ਦੇ ਨਾਲ ਇੱਕ ਮਿਲਕ ਮੇਡ ਦੇ ਨਾਲ ਡੈਮ ਸ਼ਿਓਰ ਕਿ ਤੁਸੀਂ ਸਾਰੇ ਪਸੰਦ ਕਰੋਗੇ ਬਾਕੀ ਅੱਜ ਦੇ ਰੈਸਪੀਜ਼ ਵੀ ਬਹੁਤ ਹੀ ਖੂਬਸੂਰਤ ਸੀ ਟੇਸਟੀ ਤਾਂ ਚਲੋ ਮੈਂ ਟੇਸਟ ਕਰਕੇ ਦੇਖ ਹੀ ਲਿਆ ਆ ਅਤੇ ਇਹ ਵੀ ਜ਼ਰੂਰ ਟਰਾਈ ਕਰਨਗੇ ਆਪਾਂ ਨੈਕਸਟ ਰੈਸਪੀ ਦੇ ਨਾਲ ਨੈਕਸਟ ਐਪੀਸੋਡ ਦੇ ਵਿੱਚ ਹਾਜ਼ਰ ਹੋਵਾਂਗੇ ਹੁਣ ਬ੍ਰੇਕ ਲਈਏ ਕਿਉਂਕਿ ਮੈਂ ਖਾਣਾ ਵੀ ਆ ਬਿਲਕੁਲ ਜੀ ਸੋ ਅੱਜ ਦਾ ਪ੍ਰੋਗਰਾਮ ਇੱਥੋਂ ਤੱਕ ਦਾ ਹੀ ਸੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀਆਂ ਰੈਸਪੀਜ਼ ਬਹੁਤ ਹੀ ਜ਼ਿਆਦਾ ਪਸੰਦ ਆਈਆਂ ਹੋਣੀਆਂ ਆ ਅਤੇ ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਅਤੇ ਤੁਸੀਂ ਦੇਖਦੇ ਰਹੋ ਪ੍ਰਾਈਮ ਇਨੀਸ਼ੀਏਟਿਵ ਤੁਹਾਡਾ ਆਪਣਾ ਤੁਹਾਡੇ ਲਈ ਮੈਨੂੰ ਨੀਲਮ ਕੁਈਨ ਨੂੰ ਦੇ ਇਜਾਜ਼ਤ ਟੇਕ ਕੇਅਰ ਬਾਏ ਸਤਿ ਸ਼੍ਰੀ ਅਕਾਲ